ਮਾਨਿਆ ਜਾਣਾ ਹੈ ਸੋ ਬੇਨਤੀ ਹੈ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਕਿ ਉਹ ਸੰਗਤ ਵਿੱਚ ਆ ਕੇ ਜੋ ਕਿ ਇੱਥੋਂ ਦੀਆਂ ਸੰਗਤਾਂ ਵੱਲੋਂ ਸਨਮਾਨ ਹੈ ਉਹ ਪ੍ਰਾਪਤ ਕਰਨ ਭਾਈ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਭਾਈ ਭੁਪਿੰਦਰ ਸਿੰਘ ਜੀ ਲੰਡਨ ਤੋਂ ਭਾਈ ਰੇਸ਼ਮ ਸਿੰਘ ਜੀ ਭਾਈ ਸੋਹਣ ਸਿੰਘ ਜੀ ਅਤੇ ਭਾਈ ਗੁਰਦੇਵ ਸਿੰਘ ਜੀ ਡਰਬੀ ਤੋਂ ਇਹਨਾਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਮਹਾਂਪੁਰਖਾਂ ਦਾ ਸਨਮਾਨ ਕਰਨਗੇ ਭਾਈ ਮਨਜੀਤ ਸਿੰਘ ਭਾਈ ਗੁਰਸ਼ੰਤ ਸਿੰਘ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਨਾਲ ਚੱਲ ਜਾਓ ਬੋਲੇ ਸੋ ਨਿਹਾਲ ਕਿਉਂਕਿ ਮਹਾਂਪੁਰਖਾਂ ਦੀ ਕੌਮ ਨੂੰ ਬਹੁਤ ਹੀ ਦੇਣ ਹੈ ਜੋ ਇਹ ਵਿਦਿਆਲਾ ਵੀ ਚਲਾ ਰਹੇ ਹਨ ਅਤੇ ਕਾਫੀ ਵਿਦਵਾਨ ਹਨ ਜਿਨ੍ਹਾਂ ਨੇ ਕਾਫੀ ਪੋਥੀਆਂ ਵੀ ਲਿਖੀਆਂ ਹਨ ਸੋ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਬਹੁਤ ਹੀ ਇਹਨਾਂ 'ਤੇ ਕਿਰਪਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਇਸ ਤਰ੍ਹਾਂ ਦੇ ਵਿਦਵਾਨ ਮਹਾਰਾਜ ਸਾਹਿਬ ਜੀ ਕਿਰਪਾ ਕਰਕੇ ਕੌਮ ਨੂੰ ਹੋਰ ਬਖਸ਼ਣ ਸੋ ਨਾਲ ਦੀ ਨਾਲ ਸਤਸੰਗ ਜੀ ਜੋ ਨੌਜਵਾਨਾਂ ਵੱਲੋਂ ਇੱਥੋਂ ਦੇ ਸਮੂਹ ਪ੍ਰਬੰਧਕ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ ਆਪ ਆਈ ਹੋਈ ਸਮੂਹ ਸਾਧ ਸੰਗਤ ਦਾ ਜਿੰਨੇ ਵੀ ਰਾਗੀ ਸਿੰਘ ਕਥਾਵਾਚਕ ਮਹਾਂਪੁਰਖ ਤਤਵੇ 'ਤੇ ਪਹੁੰਚੇ ਹਨ ਸਾਰਿਆਂ ਦਾ ਹੀ ਨੌਜਵਾਨਾਂ ਵੱਲੋਂ ਦਮਦਮ ਟਕਸਾਲ ਦੇ ਸਮੂਹ ਵਿਦਿਆਰਥੀਆਂ ਵੱਲੋਂ ਅਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਤਹਿ ਦਿਲ ਤੋਂ ਧੰਨਵਾਦ ਕੀਤਾ ਜਾਂਦਾ ਹੈ ਤੋ ਆਓ ਹੁਣ ਜੋ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਅੱਧੇ ਘੰਟੇ ਵਾਸਤੇ ਜੋ ਸੰਪੂਰਨਤਾ ਦਿਵਸ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦਾ ਉੱਥੇ ਚਾਨਣਾ ਪਾਉਣਗੇ ਸੋ ਬੁਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਸਾਹਿਬ ਜੀ ਏਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਹਰ ਅਵਤਾਰ ਜਗਮਗ ਜੋਤ ਵਿਰਾਜ ਹੀ ਸ੍ਰੀ ਗੁਰੂ ਗ੍ਰੰਥ ਮਜ਼ਾਰ ਪੂਰਨ ਦੇਖਿਓ ਆਤਮਾ ਦੁਆਤੈ ਸਰਬ ਨਿਵਾਰ ਭਏ ਸ਼ਾਂਤ ਮਨ ਸੰਤ ਜਿਹੇ ਤੇ ਪਦ ਨਮੋ ਹਮਾਰ ਬੇਸ ਮਾਰ ਅਥਾ ਅਗੰਤੀ ਅਤੋਲੈ ਜਿਉਂ ਬੁਲਾਵੋ ਤਿਉਂ ਨਾਨਕ ਦਾਸ ਬੋਲੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਖਾਲਸਾ ਸਤ ਸੰਗਤ ਜੀਓ ਆਪ ਸਰਬੱਤ ਸੰਗਤਾਂ ਸਤਿਗੁਰਾਂ ਦੇ ਪਾਵਨ ਸਥਾਨ ਗੁਰਦੁਆਰਾ ਸਾਹਿਬ ਬਾਬਾ ਸੰਗ ਗੁਰੂ ਨਾਨਕ ਦੇ ਗਿਆਰਵੇਂ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ
सालाना जोड़ मेला जो संप्रदा दमदमी टकसाल का परिवार है समूह विद्यार्थी ज्ञानी सिंह साहबान बहुत उत्साह दे नाल गुरमुख प्यारे बड़े शांत आत्मा जहेदार भाई रेशम सिंह जी दे समूह नाल दे सहयोगी गुरमुख बाबाणियां कहानियां पुत सपुत करेन दे महावाक अनुसार संप्रदा दमदमी टकसाल किसी व्यक्ति की जथेबंदी शुरू की हुई नहीं है। बहुत सारिया संप्रदा हैं जिदे व्यक्तिगत भावना भी है, किसी व्यक्ति तो शुरू हुई है, पर संप्रदा दमदमी टकसाल श्री गुरु गोबिंद सिंह साहब का विद्यालय है अपना, उन्हों का यह टकसाल श्री गुरु गोबिंद सिंह साहब सच्चे पातशाह जी है, ये मालक भी श्री गुरु गोबिंद सिंह साहब ने। परंपरा के अनुसार श्री गुरु गोबिंद सिंह साहब महाराज तो बरोसाए हुए सिरलथ योधे बाबा दीप सिंह जी, श्री गुरु गोबिंद सिंह साहब महाराज ने नवाजे, इस संप्रदा के पहले जथेदार होए ते उस परंपरा के अनुसार ब्रह्म ज्ञानी संत बाबा सुंदर सिंह जी विद्या के सागर और जिन्हां दी विद्या की तां कुंभ के मेलियां ते भी जाके सन्यासी योगी बैरागी और बड़े बड़े विद्वान जिहड़े आचारिया लोग सन वो लभदे फिरिया करते सन कि जिस थान ते संत ज्ञानी सुंदर सिंह जी भिंडरांवाले ने कथा करनी है असी उन्हां दी प्रवचन सुनने। रोम रोम विचों परमेश्वर वाहिगुरु गुरमंत्र की आवाज डॉक्टर दीवान सिंह सिविल सर्जन लुधियाने वाला अपने कन्नां नाल सुनी सी। उन्हां महापुरखां दे अगे भरोसाए होए संत ज्ञानी गुरबचन सिंह जी भिंडरांवाले महापुरुष जिहड़े गुरु गोबिंद सिंह साहिब सच्चे पातशाह दे बचनां दे नाल उस कुल विच आए सन जिस कुल दी माता नूं श्री गुरु गोबिंद सिंह साहिब महाराज ने बचन कहे सन, माता तेरी सेवा सकार थी और जो तू मंगिया समा तां लगेगा पर तेरी कुल विच मैं अपना खास ब्रह्म ज्ञानी सिख भेजांगा। वो सन विद्या मारतंड महापुरुष संत ज्ञानी गुरबचन सिंह जी भिंडरांवाले महापुरुष। उन्हां महापुरशां दे अनुभव का खजाना, उन्हां महापुरशां दे भारत वर्ष के कोने कोने विच उन्हां दा त्याग, उन्हां दा वैराग, उन्हां दी विद्या, उन्हां दा जप तप पंथ दे अंदर एक नवी चेतना लाया सी। समुचा पंथ ये कह रहा सी कि अज जे खालसे की कोई तुरदी फिरदी यूनिवर्सिटी है वह संत ज्ञानी गुरबचन सिंह जी भिंडरांवाले महापुरुष हैं। उन्हां महापुरशां दी देण तख्तां दे उत्ते सिंह साहिबानां दा बड़े बड़े कथावाचक पैदा किए और फिर जी मंगलों का 13 साल रौला पिया रहा ते आखर जित उस वेले सारिया संप्रदावान कठिया कीतिया ते नाम रखिया गुरु खालसा संत समाज। ये उन्हों का बड़िया के नाम रखे हुए है ते फिर 13वें साल जाके ये फैसला होया कि जो गुरु साहबान ने मंगल जिथी राग तो पहला लिखे जाणगे जिथी बाद विच लिखे बाद विच कोई मनमत नहीं होएगी, एक अक्खर की छेड़छाड़ नहीं होएगी ते महापुरखां दे उस वेले फिर जथे दे 8 सिंह बड़े सत्कारयोग जिहदे ज्ञानी करतार सिंह जी प्रेमी
ਜਿਨ੍ਹਾਂ ਦੀਆਂ ਪਾਠ ਦਰਸ਼ਨ ਪੋਥੀਆਂ ਅਤੇ ਅੱਗੇ ਚੱਲ ਕੇ ਪਾਠ ਦਰਪਣ ਪੋਥੀ ਬਣੀ ਹੈ ਅਤੇ ਉਹਦੇ ਵਿੱਚ ਬੜੇ ਬੜੇ ਗਿਆਨੀ ਪੁਰਖ ਜਿੱਥੇ ਸਨ ਉੱਥੇ ਸਤਿਕਾਰਯੋਗ ਸੰਤ ਗਿਆਨੀ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ ਜੋ 13ਵੇਂ ਥਾਂ 'ਤੇ ਮਹਾਂਪੁਰਖਾਂ ਦੀ ਥਾਂ ਪਟਨਾ ਸਾਹਿਬ ਜਿਨ੍ਹਾਂ ਨੇ ਆਪਣੇ ਬਚਨਾਂ ਦੇ ਨਾਲ ਜੋ ਟੇਪ ਦੇ ਅੰਦਰ ਵਚਨ ਹਨ ਕਿ ਸਭ ਤੋਂ ਛੋਟੀ ਉਮਰ ਦੇ ਨੇ ਭਾਈ ਕਰਤਾਰ ਸਿੰਘ ਬਚਨ ਸਿੰਘ ਮਹਾਂਪੁਰਖਾਂ ਦੇ ਉਹਨਾਂ ਨੇ ਆਪਣੀ ਜਗ੍ਹਾ ਜੋ ਵੱਡਿਆਂ ਨੇ ਡਿਊਟੀ ਲਾਈ ਸੀ ਮਹਾਂਪੁਰਸ਼ਾਂ ਨੇ ਨਿਵਾਜਿਆ ਅਤੇ ਉਹਨਾਂ ਮਹਾਂਪੁਰਖਾਂ ਦੇ ਕੋਲੋਂ ਜਿੱਥੇ ਵਿੱਦਿਆ ਪ੍ਰਾਪਤ ਕੀਤੀ ਵੇਦਾਂਤ ਸਿਧਾਂਤ ਦੇ ਗ੍ਰੰਥ ਪੜ੍ਹੇ ਜੀਵਨ ਜਾਚ ਸਿੱਖੀ ਦ੍ਰਿੜਤਾ ਸਿੱਖੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਸਿੱਖਿਆ ਅਤੇ ਪਾਉਂਦਾ ਪਰਮੇਸ਼ੁਰ ਨੂੰ ਇਹੀ ਸੀ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਪੰਥ ਦੀ ਬਹੁਤ ਲੰਮਾ ਸੀਮਾ ਸੇਵਾ ਕਲਗੀਧਰ ਪਾਤਸ਼ਾਹ ਨੇ ਆਪਣੇ ਚਰਨਾਂ ਵਿੱਚ ਬਹੁਤ ਜਲਦੀ ਉਹਨਾਂ ਨੂੰ ਵਾਪਸ ਬੁਲਾ ਲਿਆ ਪਰ ਉਸ 8 ਸਾਲਾਂ ਦੇ ਅੰਦਰ ਜੋ ਦਿੱਲੀ ਦਾ ਤਖ਼ਤ ਸੀ ਇਹ ਵੀ ਹਿਲਾ ਕੇ ਰੱਖ ਦਿੱਤਾ ਸੀ ਉਹਨਾਂ ਦੇ ਪ੍ਰਚਾਰ ਨੇ ਉਹਨਾਂ ਦੀ ਦ੍ਰਿੜਤਾ ਦੀਆਂ ਕਹਾਣੀਆਂ ਬੜੀਆਂ ਸੁਣੀਆਂ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸੰਪੂਰਨਤਾ ਦਿਵਸ ਦਾ ਨਾਲ ਸੰਕਲਪ ਹੈ ਔਰ ਨਾਲੇ ਸਾਡੇ ਜਥੇ ਦੀ ਇੱਕ ਪਰੰਪਰਾ ਵੀ ਹੈ ਕਿ ਭਾਵੇਂ ਕਿਸੇ ਮਹਾਂਪੁਰਸ਼ ਦੀ ਬਰਸੀ ਹੈ ਦੋ ਸ਼ਬਦ ਉਹਦੇ ਪ੍ਰਤੀ ਕਹਿ ਕੇ ਉਸ ਤੋਂ ਬਾਅਦ ਕਹਿਣਾ ਕਿ ਆਪਾਂ ਇਸ ਬਹਾਨੇ ਇਕੱਠੇ ਹੋਏ ਹਾਂ ਗੁਰੂ ਪਿਆਰੇ ਆਓ ਗੁਰਮਤ ਦੀ ਗੱਲ ਵਿੱਚ ਕੋਈ ਸਾਂਝ ਪਾਈਏ ਕੋਈ ਗੁਰਮਤ ਦੀ ਗੱਲ ਸੁਣੀਏ ਔਰ ਸੁਣਾਈ ਭਾਵੇਂ ਇਹ ਗੱਲ ਗੁਰਬਾਣੀ ਨੇ ਇਸ ਗੱਲ ਦਾ ਕੋਈ ਉਲਾ ਨਹੀਂ ਰਹਿਣ ਦਿੱਤਾ ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ ਹਰ ਆਪਣੀ ਵਡਿਆਈ ਭਾਵ ਦੀ ਜਨ ਕਾ ਜੈਕਾਰ ਕਰਾਈ ਮਹਾਂਪੁਰਖਾਂ ਦੇ ਜੀਵਨ ਪ੍ਰਤੀ ਇੱਕ ਗੱਲ ਕਹਿ ਕੇ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੋ ਅੱਜ ਸੰਸਾਰ ਦੇ ਅੰਦਰ ਵਿਅਕਤੀਗਤ ਭਾਵਨਾ ਜਾਗਰਤ ਹੋ ਰਹੀ ਹੈ ਪਖੰਡੀ ਲੋਕ ਗੁਰੂ ਗ੍ਰੰਥ ਸਾਹਿਬ ਦੀ ਬਰਾਬਰਤਾ ਕਰਨ ਤੱਕ ਆ ਪਹੁੰਚੇ ਹੈ ਅਤੇ ਉੱਥੇ ਗੁਰਸਿੱਖ ਦ੍ਰਿੜਤਾ ਦੇ ਨਾਲ ਹੁਣੇ ਹੁਣ ਸਾਡੇ ਇਸ ਸੰਪਰਦਾ ਦੇ ਨਵੀਂ ਪੀੜ੍ਹੀ ਦੇ ਗਿਆਨੀ ਸਿੰਘ ਸਾਹਿਬਾਨ ਬੋਲ ਕੇ ਗਏ ਹੈ ਬਹੁਤ ਸੁੰਦਰ ਸ਼ਬਦ ਬੋਲੇ ਭਾਈ ਜੋਗਾ ਸਿੰਘ ਜੀ ਨੇ ਬਹੁਤ ਸੁੰਦਰ ਕਥਾ ਆਪ ਜੀ ਨੂੰ ਸਰਵਣ ਕਰਾਈ ਹੈ ਅਤੇ ਗੁਰੂ ਗ੍ਰੰਥ ਸਾਹਿਬ ਦੇ ਮੁਤਲਕ ਸਤਿਗੁਰਾਂ ਦੇ ਅਦਬ ਸਤਿਕਾਰ ਦੀ ਬਾਤ ਅਤੇ ਗੁਰੂ ਸਾਹਿਬਾਨਾਂ ਦਾ ਹੁਕਮ ਉਹ ਮੈਂ ਬਾਅਦ ਵਿੱਚ ਆਪ ਜੀ ਦੇ ਨਾਲ ਸਾਂਝੇ ਕਰਦਾ ਅਤੇ ਇੱਕ ਸਾਡੇ ਜਥੇ ਦੇ ਅਤੇ ਹੁਣ ਵਾਲੀ ਪੀੜ੍ਹੀ ਵਾਲੇ ਘੱਟ ਜਾਣਦੇ ਹੋਣਗੇ ਪੁਰਾਣੇ ਸਿੰਘ ਜਿਹੜੇ ਤੁਸੀਂ ਬੈਠੇ ਹੋ ਇੱਕ ਭਾਈ ਅਵਤਾਰ ਸਿੰਘ ਜੀ ਔਰੰਗਾਬਾਦ ਵਾਲੇ ਗੁਰਮੁਖ ਜਿਹੜੇ ਨਿੱਕੇ ਨਿੱਕੇ ਬੱਚਿਆਂ ਨੂੰ ਤਕਰੀਬਨ 200-250 ਬੱਚੇ ਦਾ ਜਥਾ ਉਹਨਾਂ ਦੇ ਕੋਲ ਅਤੇ ਉਹਨਾਂ ਨੂੰ ਵੀ ਮਹਾਂਪੁਰਖਾਂ ਦਾ ਵਚਨ ਸੀ ਉਹਦਾ ਫੁਰਨਾ ਸੀ ਕਿਤੇ ਸੰਕਲਪ ਬਣਿਆ ਵੀ ਕਿਤੇ ਮੈਂ ਵੀ ਇਸ ਤਰ੍ਹਾਂ ਜਥਾ ਫੇਰ ਸਕਦਾ ਸੰਤਾਂ ਦੀ ਤਰ੍ਹਾਂ ਮਹਾਂਪੁਰਸ਼ ਕਹਿੰਦੇ ਕਹਿਣ ਲੱਗੇ ਭਾਈ ਸਮਾਂ ਆਊਗਾ ਅਵਤਾਰ ਸਿੰਘ ਵੀ ਸਾਤੋਂ ਬਾਅਦ ਕਹਿੰਦੇ ਤੂੰ ਵੀ ਜਥਾ ਫੇਰੇਗਾ ਉਹਨੇ ਨਿੱਕੇ ਨਿੱਕੇ ਬੱਚਿਆਂ ਦਾ ਜਥਾ ਫੇਰਿਆ ਪਰ ਮਹਾਂਪੁਰਖਾਂ ਦਾ ਬੱਚਾ ਸੀ ਇਹ ਉਹਨਾਂ ਨਾਲ ਹੱਡ ਬੀਤੀ ਔਰ ਜੋ ਹੰਢਾਈ ਇੱਕ ਦਿਨ ਐਸਾ ਆਇਆ ਕਿ ਭਾਈ ਅਵਤਾਰ ਸਿੰਘ ਜੀ ਔਰ ਸੰਤ ਗਿਆਨੀ ਕਰਤਾਰ ਸਿੰਘ ਜੀ ਦਾ ਕਿਸੇ ਗੱਲੋਂ ਥੋੜ੍ਹਾ ਬਹੁਤ ਕਿਉਂਕਿ ਜਿੱਥੇ ਦੋ ਭਾਂਡੇ ਹੁੰਦੇ ਆ ਕਿਤੇ ਖੜਕ ਵੀ ਜਾਂਦੇ ਆ ਅਤੇ ਪਰਿਵਾਰ ਦੇ ਜੀਨ ਥੋੜ੍ਹਾ ਬਹੁਤ ਕਿਤੇ ਵਿਚਾਰਾਂ ਦਾ ਮੇਲ ਨਾ ਹੋਇਆ ਕਿਤੇ ਉਹ ਭਾਈ ਅਵਤਾਰ ਸਿੰਘ ਜੀ ਦੇ ਨਾਲ ਥੋੜ੍ਹਾ ਬਹੁਤ ਕਿਸੇ ਗੱਲੋਂ ਉੱਚੀ ਨੀਵੀਂ ਗੱਲ ਹੋਵੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਕੋਲ ਭਾਈ ਅਵਤਾਰ ਸਿੰਘ ਜੀ ਵੀ ਇਹ ਸਮਝਦੇ ਸੀ ਵੀ ਮੇਰਾ ਹੱਕ ਕਿਹੜਾ ਭਾਈ ਕਰਤਾਰ ਸਿੰਘ ਤੋਂ ਘੱਟ ਹੈ ਇਹ ਵੀ ਵਿਦਿਆਰਥੀ ਮੈਂ ਵੀ ਵਿਦਿਆਰਥੀ ਹਾਂ ਗੁਰਭਾਈ ਉਹ ਸ਼ਿਕਾਇਤ ਲੈ ਕੇ ਸੰਤਾਂ ਦੇ ਕੋਲ ਚਲੇ ਮਹਾਂਪੁਰਸ਼ਾਂ ਨੇ ਬਹੁਤ ਧੀਰਜ ਭਾਵਨਾ ਸੁਣੀ ਅਤੇ ਸੁਣ ਕੇ ਪੁੱਛਿਆ ਅਵਤਾਰ ਸਿੰਘ ਨੂੰ ਕਹਿੰਦੇ ਫਿਰ ਜੇ ਤੇਰੇ ਖਿਆਲਾਂ ਦੇ ਅਨੁਸਾਰ ਭਾਈ ਕਰਤਾਰ ਸਿੰਘ
ਦੋਸ਼ੀ ਹੈ ਵੀ ਉਹਨਾਂ ਕੋਲੋਂ ਇਹ ਗੱਲ ਹੋਈ ਹੈ, ਤੈਨੂੰ ਉੱਚਾ ਨੀਵਾਂ ਬੋਲਿਆ ਹੈ, ਵੀ ਤੂੰ ਦੱਸ ਤੇਰੀ ਸੰਤੁਸ਼ਟਤਾ ਕਿਵੇਂ ਹੁੰਦੀ ਹੈ, ਤੂੰ ਗੁੱਸਾ ਠੰਡਾ ਕਰ। ਮਹਾਂਪੁਰਖਾਂ ਨੇ ਉਪਰੋਂ ਉਪਰੋਂ ਕਹਿ ਦਿੱਤਾ, ਕਹਿੰਦੇ ਭਾਈ ਕਰਤਾਰ ਸਿੰਘ ਨੂੰ ਜਥੇ ਚੋਂ ਕੱਢ ਦਈਏ, ਕਹਿੰਦਾ ਹਾਂ ਜੀ ਕੱਢ ਦਿਓ। ਕਾਹਲੀ ਪੈ ਗਈ, ਉਸੇ ਵੇਲੇ ਬਦਲ ਗਏ ਮਹਾਂਪੁਰਖ, ਕਹਿੰਦੇ ਅੱਛਾ ਉਹਨੂੰ ਤਾਂ ਜਥੇ ਚੋਂ ਮੈਂ ਕੱਢ ਦਿਆਂ ਜਿਹਨੂੰ ਆਪਣਾ ਰੂਪ ਬਣਾਇਆ। ਇਹ ਸੰਤਾਂ ਦੇ ਕੋਲੋਂ ਬਚਨ ਨਿਕਲਿਆ, ਜਿਹਨੂੰ ਆਪਣਾ ਰੂਪ ਬਣਾਇਆ ਉਸੇ ਵੇਲੇ ਕਹਿੰਦਾ ਮੇਰੀ ਅੱਖਾਂ 'ਚ ਪਾਣੀ ਆ ਗਿਆ ਵੀ ਮੇਰੇ ਕੋਲੋਂ ਗਲਤੀ ਹੋ ਗਈ। ਜੋ ਪ੍ਰੈ ਮਾਨੇ ਤਿੰਨ ਕੀ ਰੀਸ, ਇਹ ਤਾਂ ਕਿਸ ਤਰ੍ਹਾਂ ਦੀ ਰੀਸ ਕਰ ਬੈਠਾ ਤੂੰ ਅਵਤਾਰ ਸਿਆਂ। ਮੈਂ ਮਹਿਸੂਸ ਕੀਤਾ ਵੀ ਮਹਾਂਪੁਰਸ਼ਾਂ ਦੀ ਜਥੇ ਵਿੱਚ ਰਹਿੰਦਿਆਂ ਹੀ ਉਹਨਾਂ ਦੀ ਸੇਵਾ ਤੋਂ ਇੰਨੇ ਪ੍ਰਸੰਨ ਸਨ, ਉਹ ਇੱਕ ਆਪਣਾ ਸਰੂਪ ਹੀ ਮੰਨਦੇ ਸਨ ਸੰਤ ਗਿਆਨੀ ਕਰਤਾਰ ਸਿੰਘ, ਔਰ ਉਹਨਾਂ ਦੀ ਅੰਦਰ ਉਦਾਰਤਾ ਕਿੰਨੀ ਸੀ। ਮਹਾਂਪੁਰਖਾਂ ਦੀ ਜਦੋਂ ਬਚਨ ਟੇਪ ਹੋਣ ਲੱਗੇ, ਸੰਤ ਸਹਿਮਤ ਨਹੀਂ ਸੀ ਹੁੰਦੇ ਟੇਪ ਕਰਾਉਣ 'ਚ। ਗੰਗਾ ਨਗਰੀ ਸਰਦਾਰਾਂ ਦਾ ਸਹਾਰਾ ਲਿਆ ਜਥੇ ਵਾਲੇ ਸਿੰਘਾਂ ਨੇ ਅਤੇ ਉਹਨਾਂ ਤੋਂ ਬੇਨਤੀ ਕਰਾਈ, ਆਪ ਕੀਤੀ। ਮਹਾਂਪੁਰਖ ਇੱਕ ਸ਼ਰਤ 'ਤੇ ਸਹਿਮਤ ਹੋਏ, ਕਹਿੰਦੇ ਗੁਰਮੁਖੋ ਜੇ ਕਥਾ ਟੇਪ ਕਰਨੀ ਹੈ ਤਾਂ ਫਿਰ ਸੰਸਾਰ ਦੇ ਕਿਸੇ ਕੋਨੇ 'ਚੋਂ ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿੰਘ ਇਹਦਾ ਉਤਾਰਾ ਕਰਨਾ ਚਾਹੇ ਤਾਂ ਤੁਸੀਂ ਮੇਰ ਨਹੀਂ ਮਾਰਨੀ ਅਤੇ ਇਹ ਵਿੱਦਿਆ ਸਾਰੇ ਲੋਕਾਂ ਤੱਕ ਜਾਣੀ ਚਾਹੀਦੀ ਹੈ। ਇਹ ਵਿੱਦਿਆ ਦੇ ਉੱਤੇ ਇਸ ਤਰ੍ਹਾਂ ਮੇਰ ਨਾ ਮਾਰ ਕੇ ਪੈ ਜਾਏ, ਇਹ ਬਚਨ ਸੀ ਮਹਾਂਪੁਰਖਾਂ ਦਾ। ਔਰ ਇਹ ਗੱਲ ਸੰਤ ਗਿਆਨੀ ਕਰਤਾਰ ਸਿੰਘ ਜੀ ਉਹਨਾਂ ਦੇ ਅੰਦਰ ਇੰਨੀ ਵਸੀ ਹੋਈ ਸੀ, ਅਗਰ ਉਹਨਾਂ ਦਾ ਸਰੀਰ ਥੋੜ੍ਹਾ ਜਿਹਾ ਹੋਰ ਸੇਵਾ ਮਿਲਦੀ, ਇਹ ਭਾਵੇਂ ਅਗਿਆਨ ਦੀ ਗੱਲ ਹੈ ਮੇਰੀ, ਗਿਆਨ ਦ੍ਰਿਸ਼ਟੀ 'ਤੇ ਐਸਾ ਕਹਿਣਾ ਵਾਜਬ ਨਹੀਂ ਹੋਏਗਾ, ਪਰ ਜਿਹੜਾ ਕਾਰਜ ਇੰਨਾ ਸਮਾਂ ਲੇਟ ਹੋਇਆ ਹੈ, ਮੇਰਾ ਖਿਆਲ ਹੈ ਇਹ ਕਾਰਜ ਕਦੋਂ ਦਾ ਹੋਇਆ ਹੋਣਾ ਸੀ। ਮਹਾਂਪੁਰਖਾਂ ਨੇ ਅਰਦਾਸ ਕਰਕੇ, ਵੱਡਿਆਂ ਮਹਾਂਪੁਰਖਾਂ ਤੋਂ ਅਰਦਾਸ ਕਰਾ ਕੇ ਸੰਪਰਦਾ ਦਮਦਮੀ ਟਕਸਾਲ ਦਾ ਟੀਕਾ ਆਰੰਭ ਕੀਤਾ ਸੀ ਸੰਤ ਗਿਆਨੀ ਕਰਤਾਰ ਸਿੰਘ ਜੀ। ਇੱਕ ਪੋਥੀ ਸੰਪੂਰਨ ਕੀਤੀ ਅਤੇ ਉਹਨਾਂ ਨੂੰ ਸੱਚਖੰਡੋ ਸੱਦਾ ਆ ਗਿਆ। ਉਹਨਾਂ ਦੇ ਮਨ ਦੇ ਵਿੱਚ ਇਹ ਚਾਅ ਸੀ ਕਿ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਅਨੁਭਵ ਦਾ ਖਜ਼ਾਨਾ ਜਿਹੜਾ ਹੈ ਇਹ ਪ੍ਰਚਾਰਕਾਂ ਗਿਆਨੀ ਸਿੰਘਾਂ ਤੱਕ ਪਹੁੰਚਣਾ ਚਾਹੀਦਾ, ਅਤੇ ਚਲੋ ਉਹਨਾਂ ਦਾ ਸੰਕਲਪ ਗੁਰੂ ਮਹਾਰਾਜ ਨੇ ਪੂਰਾ ਕੀਤਾ ਹੈ ਅਤੇ ਸਤਿਗੁਰੂ ਲਾਜ ਰੱਖਣਗੇ ਆਪਣੀ ਸੰਪਰਦਾ ਦੀ, ਅਤੇ ਅੱਖਰ ਅੱਖਰ ਦਾ ਉਤਾਰਾ ਜਿਹੜਾ ਅੱਜ ਤੋਂ ਕਈ ਸਾਲ ਪਹਿਲਾਂ ਹੋ ਚੁੱਕਾ ਹੈ। ਜੋ ਜੋ ਮਹਾਂਪੁਰਖ ਇੱਕ ਇੱਕ ਅੱਖਰ ਬੋਲਦੇ ਨੇ, ਪਹਿਲਾਂ ਤਾਂ ਉਹਨੂੰ ਕਈ ਵਰੇ ਲੱਗ ਗਏ ਸਾਨੂੰ ਉਹਦਾ ਉਤਾਰਾ ਕਰਦਿਆਂ, ਬਹੁਤ ਲੰਮਾ ਸਮਾਂ ਲੱਗਿਆ, ਅਤੇ ਹੁਣ ਉਹਦੇ ਅਨੁਸਾਰ ਜਿਹੜਾ ਸਤਿਗੁਰੂ ਮਹਾਰਾਜ ਸਾਹਿਬ ਜੀ ਕਿਰਪਾ ਕਰ ਰਹੇ ਨੇ। ਮੈਂ ਇਹ ਸਮਝਦਾ ਜੇ ਟੀਕਾ ਸੰਪੂਰਨ ਹੋ ਰਿਹਾ ਔਰ ਸੰਪੂਰਨ ਹੋਣ ਦੇ ਨੇੜੇ ਪਹੁੰਚਿਆ ਤਾਂ ਸੰਤ ਗਿਆਨੀ ਕਰਤਾਰ ਸਿੰਘ ਜੀ ਅਰਦਾਸ ਦਾ ਵਾਲੇ ਹੀ ਆਏ, ਇਹ ਕਿਸੇ ਵਿਅਕਤੀ ਦੀ ਬਾਤ ਨਹੀਂ। ਅਤੇ ਆਪ ਸੰਗਤਾਂ ਨੇ ਭਾਈ ਰੇਸ਼ਮ ਸਿੰਘ ਜੀ ਅਤੇ ਹੋਰ ਸਕਾਟਲੈਂਡ ਦੀਆਂ ਸੰਗਤਾਂ ਅਤੇ ਹੋਰ ਜਿਹੜੇ ਗੁਰਮੁਖਾਂ ਨੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਅਤੇ ਬਿਲਕੁਲ ਉਸੇ ਤਰ੍ਹਾਂ ਗੁਰ ਸਤਿਗੁਰ ਸੰਗ ਕੀ ਰਹੇ ਹਮ ਥਾਪੇ। ਸੰਪਰਦਾ ਦੇ ਚੌਂਕੀਦਾਰ ਹੈ ਤੁਸੀਂ, ਜਿਹੜੇ ਮਰਜ਼ੀ ਨਾਂ ਦੇ ਨਾਲ ਚੇਤੇ ਕਰੋ, ਪਰ ਮੈਂ ਸੰਪਰਦਾ ਦਾ ਚੌਂਕੀਦਾਰ ਹਾਂ, ਚੌਂਕੀਦਾਰਾ ਕਰਦਾ ਰਹੂੰਗਾ। ਜਿੱਥੇ ਜਿੱਥੇ ਵੀ ਮਨਮਤੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਪੈਂਦੀ ਹੈ ਤੇ ਦਾਸ ਦਾ ਸਰੀਰ ਹਾਜ਼ਰ ਹੋ ਜਾਂਦਾ, ਕਦੇ ਨਹੀਂ ਕਰਨੀ ਕਤਰਾਈ। ਭਾਵੇਂ ਉਹਨਾਂ ਨੇ 9 ਸਵਾਲ ਕੀਤੇ ਕੈਨੇਡਾ ਦੇ ਅੰਦਰ, ਮਾਸ ਤੇ ਬਹਿਸ ਕੀਤੀ, ਉਹ ਇੰਟਰਨੈਟ ਤੇ ਪੜ੍ਹ ਸਕਦੇ ਹੋ, ਤੇ ਹੁਣ ਇਹਨਾਂ ਨੂੰ 18 ਸਾਲ ਜਦੋਂ ਕੋਈ ਪੁਰਾਣੀ ਗੱਲ ਨਾ ਮਿਲੀ, ਮੁੜ ਕੇ ਪਹਿਲੀ ਦੂਜੀ ਦਾ ਫੇਰ ਪਹਾੜਾ ਪੜ੍ਹਨ ਲੱਗ ਗਈ, 18 ਸਾਲ ਪੁਰਾਣੀ ਗੱਲ ਕੀਤੀ ਤੇ ਉਹਦਾ ਫੇਰ ਉੱਤਰ ਜਿਹੜੇ ਮਹਾਰਾਜ ਸਾਹਿਬ ਨੇ ਦਵਾਏ। ਤੇ ਸਤਿਗੁਰੂ ਕਿਰਪਾ ਕਰਨ ਕਿ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖਾਂ ਦੀ ਦ੍ਰਿੜਤਾ, ਉਹਨਾਂ ਦੀ ਅਰਦਾਸ ਤੇ ਵੱਡਿਆਂ ਦਾ ਕੀਤਾ ਜਿਹੜਾ ਬਚਨ ਹੈ, ਤੇ ਉਸ ਬਚਨ ਦਾ ਸਦਕਾ ਹੀ ਮੈਂ ਇਹ ਸਮਝਦਾ ਕਿ ਸੰਪਰਦਾ ਦਾ ਇਹ ਟੀਕਾ ਪੰਥ ਦੇ ਵਿੱਚ
ਗੁਰੂ ਕਿਰਪਾ ਕਰੇ ਕਿਉਂਕਿ ਮਹਾਂਪੁਰਖਾਂ ਵਰਗੇ ਅਰਥ ਕਿਸੇ ਹੋਰ ਗਿਆਨੀ ਤੋਂ ਹੋਏ ਨਹੀਂ ਅੱਜ ਤੱਕ। ਗੁਰੂ ਕਿਰਪਾ ਕਰੇ ਤੇ ਸੰਪਰਦਾ ਦਮਦਮੀ ਟਕਸਾਲ ਦੇ ਹੁਣ ਤੱਕ ਮੈਂ ਬੇਨਤੀ ਕਰਾਂ ਵੀ ਤਿੰਨ ਜਥੇਦਾਰ ਟਕਸਾਲ ਦੇ ਪੰਥ ਵਾਸਤੇ ਉਹਨਾਂ ਦੀ ਸੀਸ ਲੱਗ ਚੁੱਕੇ ਹੈ। ਬਾਬਾ ਦੀਪ ਸਿੰਘ ਸਾਹਿਬ ਪੰਥ ਨੂੰ ਜਿੱਥੇ ਪੜ੍ਹਨ ਪੜ੍ਹਾਉਣ ਦੀ ਗੱਲ ਸੀ ਉਹਨਾਂ ਨੇ ਕੀਤੀ, ਪਰ ਜਦੋਂ ਪੰਥ ਨੂੰ ਲੋੜ ਪਈ ਤਾਂ ਸੀਸ ਦੇਣ ਤੋਂ ਵੀ ਸਾਡੀ ਸੰਪਰਦਾ ਦੇ ਜਿਹੜੇ ਮੁਖੀ ਨੇ, ਸੰਪਰਦਾ ਦੇ ਜਥੇਦਾਰ ਨੇ, ਉਹ ਪਿੱਛੇ ਨਹੀਂ ਹਟੇ। ਫਿਰ ਲੋੜ ਪਈ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਨੇ ਸੀਸ ਆਪਣਾ ਉਸੇ ਤਰ੍ਹਾਂ ਵਾਰਿਆ ਤੇ ਹੁਣ ਆਪਣੇ ਜੀਵਨ ਕਾਲ ਦੇ ਅੰਦਰ ਸੰਪਰਦਾ ਦਮਦਮੀ ਟਕਸਾਲ ਦੇ ਜਥੇਦਾਰ ਔਰ 20ਵੀਂ ਸਦੀ ਦੇ ਮਹਾਨ ਸਿੱਖ ਦਾ ਰੁਤਬਾ ਜਿਹਨਾਂ ਦੇ ਕੋਲ ਹੈ, ਇਹ ਰੁਤਬੇ ਸਿਰਫ ਹੁਣ ਤੱਕ, ਪਹਿਲੀ ਸਦੀ ਵਿੱਚ ਗੁਰੂ ਸਾਹਿਬ ਆਪ ਹੀ ਮਹਾਨ ਸਿੱਖ ਸਨ, ਆਪ ਹੀ ਮਹਾਨ ਗੁਰੂ ਸਨ। ਦੂਜੀ ਸਦੀ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਨੂੰ ਇਹ ਰੁਤਬਾ ਮਿਲਿਆ, ਉਦੋਂ ਬਾਅਦ ਜੇ ਮਹਾਨ ਸਿੱਖ ਦਾ ਰੁਤਬਾ ਮਿਲਿਆ ਤਾਂ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਇਹ ਰੁਤਬਾ ਪ੍ਰਾਪਤ ਹੋਇਆ। ਇਹ ਵੀ ਮਾਣ ਸੰਪਰਦਾ ਦਮਦਮੀ ਟਕਸਾਲ ਨੂੰ ਹੈ। ਤੇ ਅੱਜ ਤਿੰਨ ਯਾਦਾਂ ਸਾਡੀ ਆਪਣੀ ਸੰਪਰਦਾ ਦੇ ਜਥੇਦਾਰਾਂ ਦੀਆਂ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਮਿਲਣਗੀਆਂ। ਇੱਕ ਪਾਸੇ ਬਾਬਾ ਦੀਪ ਸਿੰਘ ਸਾਹਿਬ, ਦੂਜੇ ਪਾਸੇ ਬਾਬਾ ਗੁਰਬਖਸ਼ ਸਿੰਘ ਜੀ ਤੇ ਤੀਸਰੇ ਪਾਸੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਯਾਦ, ਇਹ ਹਮੇਸ਼ਾ ਦੱਸਦੀ ਰਹੇਗੀ ਕਿ ਇਸ ਜਥੇਦਾਰਾਂ ਨੇ, ਇਸ ਸੰਪਰਦਾ ਦੇ ਆਗੂਆਂ ਨੇ ਪੰਥ ਦੇ ਲਈ ਕੀ ਕੀਤਾ, ਕਦੋਂ ਕਦੋਂ ਤੇ ਕੀ ਹੋਇਆ। ਇਹ ਇੱਕ ਆਪਣਾ ਇਤਿਹਾਸ ਵੱਖਰੀ ਕਿਸਮ ਦਾ ਬਣ ਰਿਹਾ, ਗੁਰੂ ਕਿਰਪਾ ਕਰੇ। ਤੇ ਨਾਲ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਸੰਪੂਰਨਤਾ ਦਿਵਸ ਜਿਹੜਾ ਮਨਾਉਣ ਵਾਸਤੇ ਵੀ ਉਪਰਾਲਾ ਕੀਤਾ, ਉਹਦੇ ਲਈ ਕੁਛ ਵਿਚਾਰਾਂ ਦਾ ਆਸ ਆਪ ਜੀ ਦੇ ਨਾਲ ਸਾਂਝੀਆਂ ਕਰੇਗਾ। ਤੇ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸੰਪੂਰਨ ਗੁਣ ਖਾਲਸੇ ਵਿੱਚ ਬਖਸ਼ੇ, ਤੇ ਅੱਜ ਇਮਾਨਦਾਰੀ ਦੇ ਨਾਲ ਕੋਈ ਵਿਦਵਾਨ ਆਪਣੀ ਕਲਮ ਚੁੱਕੇ ਤੇ ਅਗਰ ਇਮਾਨਦਾਰੀ ਦੇ ਨਾਲ ਉਹ ਲਿਖਣਾ ਸ਼ੁਰੂ ਕਰੇ ਤਾਂ ਉਹਨੂੰ ਕਹਿਣਾ ਪਏਗਾ ਕਿ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਨੇ ਆਪਣੇ ਆਪਣੇ ਥਾਂ ਤੇ, ਕਿਸੇ ਜੰਦੀ ਵਿੱਚ ਜਥੇਬੰਦੀ ਵਿੱਚ ਕੋਈ ਘਾਟ ਆ ਗਈ ਤੇ ਕਿਸੇ ਨਸ਼ੇ ਵਰਤਣ ਲੱਗ ਪਏ, ਤੇ ਗੁਰੂ ਗ੍ਰੰਥ ਸਾਹਿਬ ਤੋਂ ਉਹ ਸਤਿਕਾਰ ਨਾ ਰਿਹਾ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਸੀ। ਵੀ ਜੇ ਸੰਪਰਦਾ ਦਮਦਮੀ ਟਕਸਾਲ ਵੱਲ ਵੇਖੋਗੇ ਤੇ ਇੱਥੇ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸੂਰਬੀਰਤਾ ਦਾ ਗੁਣ ਪੜਿਆ, ਸ਼ਸਤਰ ਵਿੱਦਿਆ ਦਾ ਭਰਿਆ, ਕੁਰਬਾਨੀ ਦਾ ਭਰਿਆ, ਵਿੱਦਿਆ ਦਾ ਭਰਿਆ, ਰਹਿਤ ਵਹਿਤ ਦਾ ਭਰਿਆ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦਾ ਭਰਿਆ ਸੰਪੂਰਨ ਗੁਣ ਅੱਜ ਜੇ ਸਮੁੱਚੇ ਪੰਥ ਦੇ ਵਿੱਚ ਕਿਸੇ ਜਥੇਬੰਦੀ ਵਿੱਚ ਹੈ, ਉਹ ਸੰਪਰਦਾ ਦਮਦਮੀ ਟਕਸਾਲ ਦੇ ਵਿੱਚ ਹੀ ਮਿਲਣਗੇ। ਆਵੇ ਮਹਾਂਪੁਰਖਾਂ ਨੇ ਆਪ ਸਤਿਕਾਰ ਗੁਰੂ ਗ੍ਰੰਥ ਸਾਹਿਬ ਦਾ ਕੀਤਾ, ਜਿਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਸਨ, ਸ੍ਰੀ ਗੁਰੂ ਕੀਰ ਸਰੀਰ ਜੋ ਸਭ ਥਾਨ ਸਮੇਂ ਸਭ ਨਾਂਦਰ ਸਹਿ ਹੈ, ਗ੍ਰੰਥ ਹਿਰਦਾ ਗੁਰ ਕੋ ਇਹ ਜਾਨੋ ਉਤਮ ਹੈ ਸਭ ਕਾਲ ਰਹੇ ਹੈ, ਮੇਰੇ ਸਰੂਪ ਤੇ ਜਾਤੇ ਹੈ ਦੀਰਘ, ਸਾਹਿਬ ਜਾਨ ਅਦੈਵ ਕਹਿ ਹੈ, ਪੂਜੋ ਚੰਦਨ ਕੇਸਰ ਕੋ ਕਸ ਧੂਪਤ ਕਹਿ ਕੇ ਫੂਲ ਚੜਾਏ ਹੈ। ਗੁਰੂ ਗ੍ਰੰਥ ਕਲਯੁਗ ਭਇਓ, ਸ੍ਰੀ ਗੁਰੂ ਰੂਪ ਮਹਾਨ, ਦਸ ਪਾਤਸ਼ਾਹੀਆਂ ਰੂਪ ਇਹੋ ਗੁਰੂ ਗ੍ਰੰਥ ਜੀ ਜਾਨ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਗੁਰਤਾ ਗੱਦੀ ਤੇ ਮਾਲਕ ਸਨ, ਜਿਨ੍ਹਾਂ ਨੇ ਜੋਤੀ ਜੋਤ ਸਮਾਉਣ ਦੇ ਵੇਲੇ ਜਦੋਂ ਸਿੱਖਾਂ ਨੇ ਪੁੱਛਿਆ ਗਰੀਬ ਨਵਾਜ ਆਪ ਕਿਰਪਾ ਕਰੋ ਹੁਣ ਦੱਸੋ ਆਪ ਤਾਂ ਸੱਚਖੰਡ ਚੱਲਿਓ ਤੇ ਸਿੱਖ ਕਿਹਦੇ ਲੜ ਲੱਗਣ, ਕੀ ਤੋਂ ਉਪਦੇਸ਼ ਲੈਣ, ਮਹਾਰਾਜ ਕਿਰਪਾ ਕਰੋ। ਉਸ ਵੇਲੇ ਦੋ ਬਚਨ ਕੀਤੇ ਸਨ, ਇੱਕ ਤਾਂ ਕਿਹਾ ਸੀ ਬਾਬਾ ਬਸੇ ਜਗਰਾਮ ਬਕਾਲੇ ਬਣ ਗੁਰ ਸੰਗਤ ਸਗਲ ਸੰਭਾਲੇ, ਦੂਸਰਾ ਬਚਨ ਬੜਮੁੱਲਾ ਜਿਹੜਾ ਪ੍ਰਚਾਰ ਦੇ ਵਿੱਚ ਬਹੁਤ ਘੱਟ ਆਇਆ ਹੈ, ਗੁਰਪ੍ਰਤਾਪ ਸੂਦ ਗ੍ਰੰਥ ਵਿੱਚ ਪੜ੍ਹ ਸਕਦੇ ਹੋ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਉਸ ਵੇਲੇ ਵੀ ਜਦੋਂ ਕਿ ਗੁਰਤਾ ਗੱਦੀ ਦਸਮ ਪਾਤਸ਼ਾਹ ਦੇ ਵੇਲੇ ਗੁਰੂ ਗ੍ਰੰਥ ਸਾਹਿਬ ਨੂੰ ਹੋਈ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਰੂਪ ਦੇ ਅੰਦਰ ਸਵੀਕਾਰ ਕੀਤਾ। ਮਹਾਰਾਜ ਕਹਿੰਦੇ ਨੇ
ਤੇ ਗੁਰੂ ਗ੍ਰੰਥ ਸਾਹਿਬ ਜਿਹੜਾ ਗੁਰੂ ਗ੍ਰੰਥ ਸਾਹਿਬ ਸਭ ਘੇਰਾ ਜੋ ਚਾਹੇ ਦਰਸ਼ਨ ਹੇਰਾ ਜਿਹੜਾ ਮੇਰੇ ਦਰਸ਼ਨ ਕਰਨਾ ਚਾਹੁੰਦਾ ਹੈ ਮੇਰੇ ਸਰੀਰ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਸਭ ਘੇਰਾ ਜੋ ਹਮਰੋ ਚਾਹੇ ਦਰਸ਼ਨ ਹੇਰਾ ਮੇਰਾ ਦਰਸ਼ਨ ਕਰਨਾ ਚਾਹੁੰਦਾ ਹੈ ਸੋ ਸਰਦਾ ਤਰ ਹੇਰਨ ਕਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇ ਪਾਪਨ ਗਨ ਕੋ ਤਤ ਸ਼ਿਨ ਹਰੇ ਉਹਦੇ ਪਾਪਨ ਵਿਅਰਥ ਹੋਣਗੇ ਦਰਸ਼ਨ ਕਰਨ ਦੇ ਨਾਲ ਐਸੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਉਸ ਵੇਲੇ ਹੋਈ ਹੈ ਜਦੋਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 115 ਸ਼ਬਦ ਤੇ ਇੱਕ ਸ਼ਬਦ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਆਪਣਾ ਉਚਾਰਨ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸੰਪੂਰਨਤਾ ਬਖਸ਼ ਕੇ ਸਾਰੀ ਬਾਣੀ ਦੇ ਅਰਥ ਕਰਕੇ ਇਹ ਪਰੰਪਰਾ ਕਾਇਮ ਕਰਕੇ ਖਾਲਸੇ ਵਿੱਚ ਵਿਦਿਆ ਜਿਹੜੀ ਹੈ ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅਰਥ ਭਾਈ ਮਨੀ ਸਿੰਘ ਸਾਹਿਬ ਨੇ ਜਿਹੜੇ ਕਲਮਬੰਦ ਕੀਤੇ 16 ਵਾਲੀਅਮ ਹੈ ਉਸ ਦੇ ਉਹਨਾਂ ਦੇ ਵਿੱਚੋਂ ਮੈਂ ਇੱਕ ਵਾਲੀਅਮ ਦੇ ਦਰਸ਼ਨ ਕੀਤੇ ਸਨ ਉਪਲ ਸਾਹਿਬ ਨਾਲ ਸਨ ਤੇ ਉਹ ਅਰਥ ਮਿਲਾ ਕੇ ਵੇਖੇ ਇਹ ਵਾਕਈ ਭਾਈ ਮਨੀ ਸਿੰਘ ਸਾਹਿਬ ਵਾਲੇ ਅਰਥ ਭਾਵੇਂ ਫਰੀਦਕੋਟ ਵਾਲਾ ਠੀਕ ਹੈ ਭਾਵੇਂ ਸੰਪਰਦਾ ਦੇ ਗਿਆਨੀ ਸਿੰਘ ਸਾਹਿਬਾਨ ਕਰ ਰਹੇ ਨੇ ਉਹ ਸਾਰੇ ਅਰਥ ਉਹੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਖਜ਼ਾਨੇ ਵਿੱਚ ਅਨੁਭਵ ਦਾ ਵਾਧਾ ਤਾਂ ਹੋਰ ਕੀਤਾ ਗਿਆ ਹੋਏਗਾ ਪਰ ਪਿਓ ਦਾਦੇ ਖਜ਼ਾਨੇ ਨੂੰ ਘਟਣ ਨਹੀਂ ਦਿੱਤਾ ਅਨੁਭਵੀ ਮਹਾਂਪੁਰਸ਼ਾਂ ਨੇ ਠੀਕ ਹੈ ਵੀ ਸੰਤ ਬਾਬਾ ਕਰਤਾਰ ਸਿੰਘ ਜੀ ਜਿਉਂ ਪ੍ਰਤਿਬਿੰਬ ਬਿੰਬ ਕੋ ਮਿਲੀ ਹੈ ਉਦਕ ਕੁੰਭ ਵਿਗਰਾਨਾ ਕਹੋ ਕਬੀਰ ਐਸਾ ਗੁਣ ਪਰੰਪਾਗਾ ਤੋ ਮਨ ਸੁਨ ਸਮਾਨਾ ਜੋਤੀ ਜੋਤ ਰੜੀ ਸੰਪੂਰਨ ਥੀ ਆਰਾਮ ਉਹਨਾਂ ਦੀ ਯਾਦ ਵੀ ਹੈ ਔਰ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਦਿਵਸ ਹੈ ਮੈਂ ਸਾਰੀਆਂ ਸੰਗਤਾਂ ਦਾ ਸਮੂਹ ਜਿਹੜਾ ਜਥਾ ਚਾਹੇ ਵਿਦਿਆਰਥੀ ਚਾਹੇ ਗਿਆਨੀ ਸਿੰਘ ਸਾਹਿਬਾਨ ਪ੍ਰਬੰਧਕ ਬਹੁਤ ਬਹੁਤ ਧੰਨਵਾਦ ਅਤੇ ਸੰਗਤਾਂ ਦੇ ਆਪ ਗੁਰੂ ਪਿਆਰ ਨੇ ਦੇ ਰਹਿਤਬਾਨ